ਗੈਰ ਸੰਸਥਾ ਵੱਲੋਂ ਜ਼ਿਲ੍ਹਾ ਮਾਨਸਾ ਦੇ ਪਿੰਡ ਝਨੀਰ ਦੇ ਗੁਰਦੁਆਰਾ ਸਾਹਿਬ ਵਿਖੇ ਕੈਂਸਰ ਜਾਗਰੂਕਤਾ ਕੈਂਪ ਲਗਾਇਆ ਗਿਆ। ਇਸ ਕੈਂਪ ਦਾ ਉਦਘਾਟਨ ਸਾਬਕਾ ਵਿਧਾਇਕ ਜਗਜਿੰਦਰ ਸਿੰਘ ਮੋਫਰ, ਸਰਪੰਚ ਅਮਰੀਕ ਸਿੰਘ ਢਿੱਲੋਂ, ਗੁਰਦੁਆਰਾ ਭਗਤੀ ਦੇ ਪ੍ਰਧਾਨ ਹਰਬੰਸ ਸਿੰਘ ਫੌਜੀ ਨੇ ਸਾਂਝੇ ਤੌਰ 'ਤੇ ਕੀਤਾ। ਵਰਲਡ ਕੈਂਸਰ ਕੇਅਰ ਟੀਮ ਦੀ ਇੰਚਾਰਜ ਡਾਕਟਰ ਨਵਨੀਤ ਕੌਰ ਅਤੇ ਡਾਇਰੈਕਟਰ ਮਾਲਵਾ ਵਰਲਡ ਕੇਅਰ ਕੈਂਸਰ ਸੁਖਪਾਲ ਸਿੰਘ ਸਿੱਧੂ ਦੀ ਅਗਵਾਈ ਵਿੱਚ 500 ਦੇ ਕਰੀਬ ਆਏ ਮਰੀਜ਼ਾਂ ਦੀ ਜਾਂਚ ਕੀਤੀ ਗਈ। ਇਸ ਮੌਕੇ ਡਾਕਟਰ ਜਤਿਨ, ਡਾਕਟਰ ਸੋਨੀਆ, ਡਾਕਟਰ ਚੇਤਨਾ, ਡਾਕਟਰ ਰੂਪਾਂਸੀ ਆਦਿ ਟੀਮ ਨੇ ਮੈਮੋਗ੍ਰਾਫੀ, ਪੇਪ ਸਪੀਅਰ, PSA, BMD, ਬਲੱਡ ਸ਼ੂਗਰ, ਹਾਈ ਬਲੱਡ ਪ੍ਰੈਸ਼ਰ ਆਦਿ ਸਰੀਰਕ ਜਾਂਚ ਕੀਤੀ ਅਤੇ ਉਹਨਾਂ ਨੂੰ ਮੁਫ਼ਤ ਦਵਾਈਆਂ ਵੀ ਦਿੱਤੀਆਂ ਗਈਆਂ। ਇਸ ਮੌਕੇ ਡਾਕਟਰ ਸਾਹਿਬਾਨਾ ਨੇ ਦੱਸਿਆ ਕਿ ਇੱਕ ਅਨੁਮਾਨ ਅਨੁਸਾਰ ਸਰਕਾਰੀ ਅੰਕੜਿਆਂ ਮੁਤਾਬਕ ਭਾਰਤ ਵਿੱਚ ਹਰ ਸਾਲ 12 ਲੱਖ ਲੋਕਾਂ ਨੂੰ ਕੈਂਸਰ ਹੁੰਦਾ ਅਤੇ ਜਿਨ੍ਹਾਂ ਵਿੱਚੋਂ 7.5 ਲੱਖ ਲੋਕਾਂ ਦੀ ਕੈਂਸਰ ਨਾਲ ਮੌਤ ਹੋ ਜਾਂਦੀ ਹੈ। ਯਾਨੀ ਕਿ ਭਾਰਤ ਵਿੱਚ ਹਰ ਰੋਜ਼ 2000 ਦੇ ਕਰੀਬ ਕੈਂਸਰ ਨਾਲ ਮੌਤਾਂ ਹੋ ਰਹੀਆਂ ਨੇ। ਇਸ ਦਾ ਵੱਡਾ ਕਾਰਨ WHO ਕੈਂਸਰ ਪ੍ਰਤੀ ਲੋਕਾਂ ਨੂੰ ਜਾਗਰੂਕ ਨਾ ਹੋਣਾ ਹੈ ਅਤੇ ਉਹਨਾਂ ਦੀ ਸਮੇਂ ਸਿਰ ਜਾਂਚ ਨਾ ਹੋਣਾ ਦੱਸੀ ਜਾ ਰਹੀ ਹੈ। ਉਹਨਾਂ ਕਿਹਾ ਕਿ ਬਾਹਰਲੇ ਦੇਸ਼ਾਂ ਵਿੱਚ ਕੈਂਸਰ ਭਾਰਤ ਨਾਲੋਂ ਵੀ ਜ਼ਿਆਦਾ ਹੈ ਪਰ ਉੱਥੇ ਮੌਤ ਦਰ ਨਾ ਦੇ ਬਰਾਬਰ ਹੈ ਕਿਉਂਕਿ ਉੱਥੋਂ ਦੇ ਵਸਨੀਕ ਬਿਮਾਰੀ ਨੂੰ ਚੰਗੀ ਤਰ੍ਹਾਂ ਸਮਝਦੇ ਨੇ ਅਤੇ ਸਮੇਂ ਸਿਰ ਆਪਣੇ ਲੋੜੀਂਦੇ ਟੈਸਟ ਕਰਵਾਉਂਦੇ ਰਹਿੰਦੇ ਨੇ ਤਾਂ ਜੋ ਕੈਂਸਰ ਨੂੰ ਪਹਿਲੀ ਸਟੇਜ 'ਤੇ ਹੀ ਫੜ ਕੇ ਖਤਮ ਕੀਤਾ ਜਾ ਸਕੇ। ਇਸ ਕੈਂਪ ਵਿੱਚ ਗੁਰਦੁਆਰਾ ਪ੍ਰਬੰਧਕ ਕਮੇਟੀ, ਨਗਰ ਪੰਚਾਇਤ ਝਨੀਰ, ਕਾਕਾ ਸਿੰਘ ਗ੍ਰਾਂਥੀ, ਇੰਦਰਜੀਤ ਸਿੰਘ ਗੋਲੂ, ਸਰਪੰਚ ਅਮਰੀਕ ਸਿੰਘ ਢਿੱਲੋਂ, ਗੁਰੂ ਘਰ ਦੇ ਪ੍ਰਧਾਨ ਹਰਬੰਸ ਸਿੰਘ, ਫੌਜੀ ਸਮਾਜ ਸੇਵੀ ਗੁਰਜੀਤ ਸਿੰਘ ਨੇ ਆਪਣਾ ਯੋਗਦਾਨ ਦਿੱਤਾ। ਅੱਜ ਝਨੀਰ ਕੈਂਪ ਲੱਗਿਆ ਵਰਲਡ ਕੇਅਰ ਕੈਂਸਰ ਬਾਰੇ, ਉਹਦੇ ਬਾਰੇ ਕੀ ਕਹੋਗੇ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰਦੁਆਰਾ ਸਾਹਿਬ ਝਨੀਰ ਵਿਖੇ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਵਰਲਡ ਕੇਅਰ ਕੈਂਸਰ ਸੁਸਾਇਟੀ ਵੱਲੋਂ ਕੈਂਸਰ ਚੈੱਕਅਪ ਕੈਂਪ ਲਗਾਇਆ। ਅਸੀਂ ਲੋਕਾਂ ਨੂੰ ਵੱਧ ਤੋਂ ਵੱਧ ਇਹੋ ਸੁਝਾਅ ਦਿੰਦੇ ਹਾਂ ਕਿ ਵੱਧ ਤੋਂ ਵੱਧ ਆ ਕੇ ਆਪਣਾ ਚੈੱਕਅਪ ਕਰਵਾਓ। ਟੈਸਟ ਮਹਿੰਗੇ ਹੈ ਅਤੇ ਉਹਨਾਂ ਦੇ ਇੱਥੇ ਫ੍ਰੀ ਹੋ ਰਹੇ ਆ, ਜੋ ਕਿ ਬਹੁਤ ਹੀ ਸ਼ਲਾਘਾਯੋਗ ਕਦਮ ਹੈ। ਜਿਹੜੀ ਇਹ ਟੀਮ ਹੈ, ਸਾਰੇ ਜਿਹੜੇ ਕੈਂਸਰ ਨਾਲ ਸੰਬੰਧਿਤ ਹੈ, ਸਾਰੇ ਇੱਕ ਜਿਹੜੇ ਟੈਸਟ ਆ ਕਰ ਰਹੇ ਨੇ, ਜਿਵੇਂ ਲੋਹੀ ਦਾ, ਛਾਤੀ ਦਾ, ਪੇਟ ਦਾ, ਜਾਂ ਕੋਈ ਬੱਚੇ ਦਾ ਨਹੀਂ ਕਰਦਾ, ਕੋਈ ਕੈਂਸਰ ਵਗੈਰਾ ਦਾ ਜਿਹਨੂੰ ਸ਼ੱਕ ਹੈ, ਉਹ ਸਾਰੇ ਹੀ ਟੈਸਟ ਇੱਥੇ ਫ੍ਰੀ ਕੀਤੇ ਜਾ ਰਹੇ ਨੇ ਅਤੇ ਬਹੁਤ ਹੀ ਸ਼ਲਾਘਾਯੋਗ ਕਦਮ ਹੈ। ਇਹਨਾਂ ਦੀ ਪ੍ਰਸ਼ੰਸਾ ਕੀਤੀ ਜਾਵੇ ਤੁਹਾਨੂੰ। ਸਰ, ਅੱਜ ਜਿਹੜਾ ਕੈਂਪ ਲਾਇਆ ਹੈ, ਕਿੰਨੇ ਕੁ ਪੇਸ਼ੈਂਟ ਆਏ ਨੇ ਅਤੇ ਕਿਸ ਤਰ੍ਹਾਂ ਦੇ ਲੋਕ ਇੱਥੇ ਜਿਹੜੇ ਹੈਗੇ ਪੇਸ਼ੈਂਟ ਤੋਂ ਪ੍ਰਭਾਵਿਤ ਹੋ ਰਹੇ ਨੇ? ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸੁਖਪਾਲ ਸਿੰਘ। ਅੱਜ ਵਰਲਡ ਕੈਂਸਰ ਕੇਅਰ ਦੀ ਟੀਮ ਵੱਲੋਂ ਮਾਲਵਾ ਦੇ ਜ਼ਿਲ੍ਹਾ ਮਾਨਸਾ ਦੇ ਘੱਗਰ ਦੇ ਕੰਢੇ ਦੇ ਉੱਪਰ ਵਸੇ ਹੋਏ ਪਿੰਡ ਝਨੀਰ ਦੇ ਵਿੱਚ ਕੈਂਪ ਲਾਇਆ ਗਿਆ ਹੈਗਾ ਅਤੇ ਇੱਥੇ ਸਵੇਰ ਤੋਂ ਲੈ ਕੇ ਹੁਣ ਤੱਕ ਲਗਭਗ 500 ਦੇ ਲਗਭਗ ਜਿਹੜੇ ਪੇਸ਼ੈਂਟ ਆ ਚੈੱਕਅਪ ਲਈ ਆ ਚੁੱਕੇ ਹੈਗੇ। ਸਾਡਾ ਜਿਹੜਾ ਮੇਨ ਮਕਸਦ ਆ ਸਰਦਾਰ ਕੁਲਵੰਤ ਸਿੰਘ ਧਾਲੀਵਾਲ ਦਾ, ਕਿ ਲੋਕਾਂ ਦੇ ਜਿਹੜੇ ਕੈਂਸਰ ਦੇ ਟੈਸਟ ਕਰਨੇ ਆ ਜਾਂ ਕੈਂਸਰ ਮੁਕਤ ਪੰਜਾਬ ਬਣਾਉਣਾ। ਸਾਡੀ ਸੰਸਥਾ ਵੱਲੋਂ ਜਿਹਦੇ ਵਿੱਚ ਕੈਂਸਰ ਦੇ ਲੇਡੀਜ਼ ਦੇ, ਖਾਸ ਕਰਕੇ ਬੱਚੇਦਾਨੀ ਅਤੇ ਛਾਤੀ ਦੇ ਕੈਂਸਰ ਦੇ ਟੈਸਟ ਕੀਤੇ ਜਾਂਦੇ ਹੈਗੇ। ਇਸ ਤੋਂ ਇਲਾਵਾ ਮਰਦਾਂ ਦੇ, ਗਦੂਦਾਂ ਦੇ, ਅਤੇ ਨਾਲ ਹੀ ਬਲੱਡ ਕੈਂਸਰ, ਚਮੜੀ ਦਾ, ਤਾਂ ਹੋਰ ਅਨੇਕਾਂ ਪ੍ਰਕਾਰ ਦੇ ਜਿਹੜੇ ਟੈਸਟ ਕੀਤੇ ਜਾਂਦੇ ਆ। ਕਿੰਨੇ ਕੁ ਪੇਸ਼ੈਂਟ ਇੱਥੇ ਆਏ ਨੇ ਅੱਜ ਤੁਹਾਡੇ ਝਨੀਰ ਕੋਲ ਜੇ ਗੱਲ ਕਰੀਏ? ਹਾਂਜੀ, ਪੇਸ਼ੈਂਟ ਤਾਂ 500 ਦੇ ਲਗਭਗ ਆ ਗਿਆ ਜੀ। ਦੂਸਰੀ ਗੱਲ ਆ ਤੁਹਾਨੂੰ ਦੱਸਣੀ ਹੈ ਕਿ ਸਵੇਰ ਤੋਂ ਇੱਕ ਚੀਜ਼ ਅਸੀਂ ਹੋਰ ਦੇਖ ਰਹੇ ਹਾਂ, ਇੱਥੇ ਗਦੂਦਾਂ ਦੇ ਬੜੇ ਪੇਸ਼ੈਂਟ ਆਏ ਹੈਗੇ, ਮਤਲਬ ਗਦੂਦਾਂ ਦੇ ਕੇਸ ਕਾਫੀ ਆਏ ਹੈਗੇ ਜੀ, ਮਤਲਬ ਜਿਹਨਾਂ ਨੂੰ ਪਿਸ਼ਾਬ ਦੀ ਪ੍ਰੋਬਲਮ ਆ, ਵੀ ਉਹ ਕਾਫੀ ਕੇਸ ਇੱਥੇ ਪਾਏ ਗਏ। ਕੌਣ ਕੌਣ ਲੋਕ ਇਸ ਨੂੰ ਚੈੱਕਅਪ ਕਰਾਉਣ ਇੱਥੇ ਇਸ ਕੈਂਪ ਦੇ ਵਿੱਚ? ਅਸੀਂ ਕਹਿੰਦੇ ਵੀ ਖਾਸ ਕਰ ਲੇਡੀਜ਼ ਦੇ ਚੈੱਕਅਪ ਕਰਾਉਣ, 40 ਸਾਲ ਤੋਂ ਉੱਪਰ ਜਿੰਨੇ ਵੀ
ਇਨਸਾਨ ਹੈ ਕਿ ਉਹਨਾਂ ਨੂੰ ਇਸ ਕੈਂਪ ਦਾ ਵੱਧ ਤੋਂ ਵੱਧ ਲਾ ਲੈਣਾ ਚਾਹੀਦਾ। ਸਰ ਅੱਜ ਝੁਨੀਰ ਵਿਖੇ ਜਿਹੜਾ ਵਰਲਡ ਕੇਅਰ ਕੈਂਸਰ ਵੱਲੋਂ ਕੈਂਪ ਲਾ ਰਹੇ ਆ, ਕੀ ਹੈਗਾ ਜੀ ਇਹਦਾ ਬਾਰੇ, ਕੀ ਕਿਸ ਤਰ੍ਹਾਂ ਦੇ ਪੇਸ਼ੈਂਟ ਤੁਹਾਨੂੰ ਦੇਖਣ ਨੂੰ ਮਿਲਦੇ? ਦੇਖੋ ਜੀ, ਜਿੱਦਾਂ ਕਿ ਵਰਲਡ ਕੈਂਸਰ ਕੇਅਰ, ਇਹਦੇ ਨਾਮ ਤੋਂ ਪਤਾ ਲੱਗਦਾ ਕਿ ਜਿਹੜੇ ਕੈਂਪ ਹੈਗੇ ਬੇਸਿਕਲੀ ਕੈਂਸਰ 'ਤੇ ਲਗਾਏ ਜਾ ਰਹੇ ਨੇ। ਕੈਂਪ ਕਿਉਂ ਕੈਂਸਰ 'ਤੇ ਲਗਾਏ ਜਾ ਰਹੇ ਨੇ? ਕਿਉਂਕਿ ਕੈਂਸਰ ਬਿਮਾਰੀ ਜਿਹੜੀ ਹੈਗੀ ਹੈ ਬਹੁਤ ਆਮ ਤੌਰ 'ਤੇ ਹੋਣ ਵਾਲੀ ਬਿਮਾਰੀ ਹੋ ਗਈ ਹੈ। ਜਿਵੇਂ ਬੁਖਾਰ ਜ਼ੁਕਾਮ ਹੁੰਦਾ ਸੀਗਾ, ਉੱਦਾਂ ਹੀ ਹੁਣ ਕੈਂਸਰ ਹੈ, ਕਿਉਂਕਿ ਪਹਿਲੇ ਟਾਈਮ ਦੇ ਕੰਪੈਰੀਟਿਵਲੀ ਹੁਣ ਦਾ ਟਾਈਮ ਬਹੁਤ ਬਦਲ ਗਿਆ ਹੈ। ਕੋਈ ਏਅਰ ਪੋਲਿਊਸ਼ਨ ਬਹੁਤ ਜ਼ਿਆਦਾ ਹੈ, ਪਾਣੀ ਦਾ ਪੋਲਿਊਸ਼ਨ ਬਹੁਤ ਜ਼ਿਆਦਾ ਹੈ, ਸੋਇਲ ਦਾ ਪੋਲਿਊਸ਼ਨ ਬਹੁਤ ਜ਼ਿਆਦਾ ਹੈ। ਜਿਹੜੀ ਚੀਜ਼ ਹਵਾ ਸਾਫ਼ ਨਹੀਂ ਹੈ, ਸਾਹ ਲੈਣ ਨੂੰ, ਖਾਣ ਨੂੰ ਸਾਨੂੰ ਫਲ ਫਰੂਟ ਜਾਂ ਸਬਜ਼ੀਆਂ ਸਾਫ਼ ਨਹੀਂ ਹੈ, ਪੀਣ ਨੂੰ ਪਾਣੀ ਸਾਫ਼ ਨਹੀਂ ਹੈ, ਜਿਨ੍ਹਾਂ 'ਤੇ ਸਾਡੀ ਲਾਈਫ ਟਿਕੀ ਹੋਈ ਹੈ, ਜਿਨ੍ਹਾਂ 'ਤੇ ਸਾਡੇ ਸਾਹ ਟਿਕੇ ਹੋਏ ਨੇ, ਉਹ ਚੀਜ਼ ਕੋਈ ਵੀ ਸਾਫ਼ ਨਹੀਂ ਰਹੀ। ਇਸ ਕਰਕੇ ਕੈਂਸਰ ਬਹੁਤ ਵੱਧ ਗਿਆ। ਅਤੇ ਸਾਡਾ ਜਿਹੜਾ ਵਰਲਡ ਕੈਂਸਰ ਕੇਅਰ ਹੈ, ਕੁਲਵੰਤ ਸਿੰਘ ਧਾਲੀਵਾਲ ਵੱਲੋਂ ਧਾਲੀਵਾਲ ਜੀ ਵੱਲੋਂ ਚਲਾਈ ਜਾ ਰਹੀ ਹੈ ਸੰਸਥਾ, ਇਹਦਾ ਮੋਟਿਵ ਇਹੀ ਹੈ ਕਿ ਪਿੰਡ ਪਿੰਡ ਜਾ ਕੇ ਡੋਰ ਟੂ ਡੋਰ ਜਿਹੜੀ ਸਰਵਿਸ ਹੈਗੀ ਹੈ ਕੈਂਸਰ ਅਵੇਅਰਨੈਸ 'ਤੇ ਦਿੱਤੀ ਜਾਏ, ਕੈਂਸਰ ਜਾਗਰੂਕਤਾ 'ਤੇ, ਕਿਉਂਕਿ ਜਾਗਰੂਕਤਾ ਜਿਹੜਾ ਫਸਟ ਸਟੈਪ ਹੈਗਾ ਹੈ। ਜੇ ਪੇਸ਼ੈਂਟ ਨੂੰ ਕੈਂਸਰ ਦੇ ਸਿਮਟਮਸ ਉਹਦੇ ਬਾਰੇ ਪਤਾ ਹੋਊਗਾ, ਉਹ ਡਾਕਟਰ ਤੋਂ ਜਾਏਗਾ, ਟਾਈਮਲੀ ਆਪਣਾ ਚੈੱਕਅਪ ਕਰਾਏਗਾ, ਅਤੇ ਜਿਹੜੀ ਬਿਮਾਰੀ ਹੈਗੀ ਹੈ ਹੋ ਸਕਦਾ ਪਹਿਲੀ ਸਟੇਜ 'ਤੇ ਪਤਾ ਲੱਗ ਜਾਏ, ਅਤੇ ਹੋ ਸਕਦਾ ਕਿ ਬਿਮਾਰੀ ਬਹੁਤ ਜਿਹੜੀ ਇੰਨੀ ਵਧੀ ਹੋਈ ਹੈ ਘੱਟਦੀ ਘੱਟਦੀ ਘੱਟ ਜਾਏ। ਇਸ ਤੋਂ ਇਲਾਵਾ ਜਿਹੜੇ ਹੈਗੇ ਆ ਸਾਡੇ ਕੈਂਪ ਦੇ ਵਿੱਚ, ਬ੍ਰੈਸਟ ਕੈਂਸਰ ਦੇ ਲਈ, ਸਰਵਿਕਸ ਕੈਂਸਰ ਦੇ ਲਈ, ਜਿਹੜੇ ਦੋ ਲੇਡੀਜ਼ ਦੇ ਵਿੱਚ ਮੋਸਟ ਕਾਮਨ ਕੈਂਸਰ ਨੇ, ਇਹਦੇ ਲਈ ਜਾਂਚ ਹੋ ਰਹੀ ਹੈ। ਬ੍ਰੈਸਟ ਕੈਂਸਰ ਲਈ ਆਪਾਂ ਮੈਮੋਗ੍ਰਾਫੀ ਕਰ ਰਹੇ ਹਾਂ, ਜਿਹੜਾ ਹੈਗਾ ਸਰਵਿਕਸ ਕੈਂਸਰ ਲਈ ਆਪਾਂ ਪੈਪਸਮੇਅਰ ਕਰ ਰਹੇ ਹਾਂ, ਅਤੇ ਇਸ ਤੋਂ ਬਾਅਦ ਬੰਦਿਆਂ ਦੇ ਵਿੱਚ 40 ਈਅਰਸ ਅਬਾਊਟ, 40 ਸਾਲ ਤੋਂ ਉੱਪਰ ਬੰਦਿਆਂ ਦੇ ਵਿੱਚ ਪ੍ਰੋਸਟੇਟ ਜਿਹੜਾ ਹੈਗਾ ਕੈਂਸਰ, PSA ਲੈਵਲ ਬਹੁਤ ਵੱਧ ਜਾਂਦਾ, ਪ੍ਰੋਸਟੇਟ ਕੈਂਸਰ ਦੇ ਚਾਂਸਿਸ ਜ਼ਿਆਦਾ ਹੈ, ਉਹਦੇ ਲਈ ਆਪਾਂ PSA ਟੈਸਟ ਕਰ ਰਹੇ ਹਾਂ। ਇਸ ਤੋਂ ਬਾਅਦ ਮੂੰਹ ਅਤੇ ਗਲੇ, ਅੱਜ ਕੱਲ੍ਹ ਕੀ ਹੈਗਾ ਹੈ, ਪਹਿਲਾਂ ਕਮਿਊਨਿਟੀ ਹੁੰਦੀ ਸੀ ਬਿਹਾਰ ਜਾਂ UP ਦੀ ਕਮਿਊਨਿਟੀ ਜ਼ਿਆਦਾ ਜਿਹੜੀ ਤੰਬਾਕੂ, ਜਰਦਾ, ਸਿਗਰਟ ਲੈਂਦੀ ਹੁੰਦੀ ਸੀ, ਬਟ ਬਹੁਤ ਅਫਸੋਸ ਹੋ ਰਿਹਾ ਕਹਿਣ ਲੱਗਿਆ ਕਿ ਪੰਜਾਬੀ ਕਮਿਊਨਿਟੀ ਇਹਨਾਂ ਤੋਂ ਵੀ ਜ਼ਿਆਦਾ ਲੈ ਰਹੀ ਹੈ, ਸਿੱਖ ਕਮਿਊਨਿਟੀ ਖਾਸ ਕਰਕੇ। ਆਪਾਂ ਕੈਂਪ ਕਰਦੇ ਹਾਂ ਅਤੇ ਬਹੁਤ ਹੈਰਾਨ ਕਰਨ ਵਾਲੀ ਗੱਲ ਹੁੰਦੀ ਹੈ ਕਿ ਕੇਸ ਰੱਖੇ ਹੁੰਦੇ ਨੇ, ਦਾੜੀ ਰੱਖੀ ਹੁੰਦੀ ਹੈ, ਅਤੇ ਅਗਰ ਜਦੋਂ ਆਪਾਂ ਮੂੰਹ ਖੋਲਦੇ ਹਾਂ ਤਾਂ ਮੂੰਹ ਦੇ ਵਿੱਚ ਚੜਦਾ ਹੈ ਸਿਗਰਟ, ਅਤੇ ਇਹ ਟਾਈਮ ਸਮਾਂ ਬਦਲ ਗਿਆ ਹੈ। ਇਸ ਤੋਂ ਬਾਅਦ ਜਿਹੜਾ ਹੈਗਾ ਹੱਡੀਆਂ ਦਾ ਜਿਹੜਾ ਹੈਗਾ ਆਪਾਂ ਚੈੱਕਅਪ ਕਰ ਰਹੇ ਹਾਂ। ਇਹ ਸਾਡੇ ਸਾਰੇ ਕੈਂਪ ਦੀ ਜਿਹੜੀ ਸੀਗੀ ਉਹ ਆਊਟਲਾਈਨ ਹੈਗੀ ਹੈ, ਅਤੇ ਕੈਂਪ ਜਿਹੜਾ ਹੈਗਾ ਕਾਫੀ ਸਕਸੈਸਫੁਲ ਹੋਇਆ। ਮਾਨਸਾ, ਬਠਿੰਡਾ ਜਾਂ ਆਪਾਂ ਦੇਖ ਲਈਏ ਫਾਜ਼ਿਲਕਾ ਜਾਂ ਮੁਕਤਸਰ, ਮਲੋਟ, ਇਹ ਇੱਦਾਂ ਦੇ ਏਰੀਏ ਨੇ ਜਿਨ੍ਹਾਂ ਦੇ ਵਿੱਚ ਕੈਂਸਰ ਦੀ ਪਕੜ ਬਹੁਤ ਜ਼ਿਆਦਾ ਹੈ, ਇਹਨਾਂ ਦੇ ਵਿੱਚ ਪਾਣੀ ਦੀ ਬਹੁਤ ਪ੍ਰੋਬਲਮ ਹੈਗੀ ਹੈ। ਅਤੇ ਜਿਹੜੇ ਪਿੰਡਾਂ ਦੇ ਵਿੱਚ ਹੁਣ ਆਪਾਂ ਕੈਂਪ ਲਗਾਇਆ, ਸਰਦੂਲਗੜ੍ਹ ਹੋ ਗਿਆ, ਜਿੱਦਾਂ ਹੁਣ ਅੱਜ ਝੁਨੀਰ ਦੇ ਵਿੱਚ ਕੈਂਪ ਲੱਗਾ ਹੈ, ਕੱਲ੍ਹ ਸੀਗਾ ਦਾਦੂਵਾਲਾ ਜਿਹੜਾ ਹੈਗਾ ਸਿਰਸਾ ਦੇ ਕੋਲ ਹੈਗਾ ਉਹਦੇ ਵਿੱਚ ਕੈਂਪ ਲੱਗਾ ਸੀ। ਇਹ ਨਹਿਰ ਹੈਗੀ ਹੈ ਇੱਥੇ ਘੱਗਰ, ਇਹਦਾ ਜਿਹੜਾ ਇਫੈਕਟ ਹੈਗਾ ਇਹਨਾਂ ਪਿੰਡਾਂ 'ਤੇ, ਇਹਦੇ ਨਾਲ ਨਾਲ ਪਿੰਡ ਜਿਹੜੇ ਲੱਗਦੇ ਨੇ ਇਹਨਾਂ 'ਤੇ ਬਹੁਤ ਹੈ, ਕਿਉਂਕਿ ਫੈਕਟਰੀਆਂ ਦਾ ਜੋ ਗੰਦਾ ਜਿਹੜਾ ਹੈਗਾ ਵੇਸਟ ਹੈਗਾ ਉਹ ਇਸ ਨਹਿਰ ਦੇ ਵਿੱਚ ਜਾ ਰਿਹਾ ਹੈ, ਅਤੇ ਉਹੀ ਨਹਿਰ ਸਾਡੀ ਜਿਹੜੀ ਸੋਇਲ ਕੰਜ਼ਿਊਮ ਕਰ ਰਹੀ ਹੈ, ਅਤੇ ਉਹੀ ਅੱਗੇ ਜਿਹੜਾ ਹੈ ਕੈਂਸਰ ਦਾ ਵੱਡਾ ਕਾਰਨ। ਆਵਾਜ਼ੀ ਕੌਮ ਟੀ ਵੀ ਲਈ ਮਾਨਸਾ ਤੋਂ ਗੁਰਜੀਤ ਸਿੰਘ ਦੀ ਰਿਪੋਰਟ।